ਗੁਰਦਾਸਪੁਰ 'ਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੀਆਂ ਨੇ, ਉੱਥੇ ਹੀ ਇੱਕ ਜਲਸੇ ਦੌਰਾਨ ਈਸਾਈ ਭਾਈਚਾਰੇ ਨੇ ਕਾਂਗਰਸ ਨੂੰ ਫੁੱਲ ਸਪੋਰਟ ਦੇ ਦਿੱਤੀ ਹੈ। ਈਸਾਈ ਭਾਈਚਾਰੇ ਮੁਤਾਬਕ ਬੀਜੇਪੀ ਈਸਾਈ ਸਮਾਜ ਦੀ ਸਭ ਤੋਂ ਵੱਡੀ ਦੁਸ਼ਮਣ ਹੈ ਅਤੇ ਉਹ ਸਿਰਫ ਕਾਂਗਰਸ ਨੂੰ ਹੀ ਵੋਟ ਕਰਨਗੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਈਸਾਈ ਭਾਈਚਾਰੇ ਦੇ ਨੇਤਾ ਸਲਾਮਤ ਮਸੀਹ ਨੇ ਕੀਤਾ ਹੈ। ਸਾਡਾ ਪੀਸੀਸੀ ਦਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਜਿਹੜੇ ਪ੍ਰਧਾਨ ਵੀ ਹਨ ਔਰ ਕੈਂਡੀਡੇਟ ਹਨ ਬਾਈ ਇਲੈਕਸ਼ਨ ਦੇ, ਉਹਨਾਂ ਦੇ ਸੰਬੰਧ ਵਿੱਚ ਅਸੀਂ ਨਵਾਂ ਕੰਸਟੀਚੁਐਂਸੀਆਂ ਦਾ ਜਿਹੜੇ ਲੀਡਰਸ ਹਨ ਔਰ ਉਸ ਲੀਡਰ ਦੇ ਨਾਲ ਦੋ ਦੋ ਤਿੰਨ ਤਿੰਨ ਸੌ ਬੰਦਾ, ਚਾਰ ਚਾਰ ਸੌ ਹਜ਼ਾਰ ਬੰਦਾ ਵੀ ਕਈ ਲੀਡਰਸ ਨੇ, ਉਹਨਾਂ ਦਾ ਅਸੀਂ ਇਕੱਠ ਕਰਕੇ ਜਾਖੜ ਸਾਹਿਬ ਨੂੰ ਇੰਸ਼ੋਰੈਂਸ ਦਵਾਇਆ ਵੀ ਕਾਂਗਰਸ ਪਾਰਟੀ ਦੇ ਅਸੀਂ ਨਾਲ। ਵੇਖੋ ਕਿ ਜਾਖੜ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਜਿਹੜੇ ਮਿਨੋਰਿਟੀ ਆ ਵੀ ਆਰ ਇਕਨੋਮੀਕਲ ਵੈਰੀ ਵੀਕ, ਕਈ ਪੈਸੇ ਦੇ ਲਾਲਚ ਉਹਨੂੰ 'ਚ ਆ ਜਾਂਦੇ ਆ, ਪੈਸੇ ਨਾਲ ਗੁੰਮਰਾਹ ਹੋ ਜਾਂਦੇ ਆ, ਪੈਸੇ ਉਸ ਨੂੰ ਆਪਣੀ ਕੰਸਟੀਚੁਐਂਸੀ ਆਪਣੇ ਵੋਟ ਬੈਂਕ ਨਹੀਂ ਸਮਝਦੇ। ਜਿਹੜੇ ਅਸਲ ਵੋਟ ਬੈਂਕ ਆ ਨਾ ਉਹ ਕ੍ਰਿਸਚਨ ਜਿਹੜੇ ਈਸਾਈ ਧਰਮ ਆ, ਕਿਉਂਕਿ ਬੀਜੇਪੀ ਅਤੇ ਆਰ ਐੱਸ ਐੱਸ ਦੇ ਐਂਟੀ ਆ, ਉਹ ਐਂਟੀ ਸਾਡੇ ਆ, ਆਰ ਐੱਸ ਐੱਸ ਵਾਲੇ ਸਾਡੇ ਗਿਰਜੇ ਹਟਾਉਂਦੇ ਆ ਸਾਡੇ। ਤੁਸੀਂ ਪਿੱਛੇ ਜੇ ਲੁਧਿਆਣੇ ਦਾ ਪ੍ਰੀਸ ਮਾਰ ਕੇ ਮਾਰਤਾ ਔਰ ਇਹ ਆਰ ਐੱਸ ਐੱਸ ਦੀ ਸ਼ਰਾਰਤ ਆ, ਬੈਕਗਰਾਊਂਡ ਆ। ਜਿੱਥੇ ਵੀ ਸਾਡੇ ਚਰਚਿਸ ਨੂੰ ਭੰਗ ਕੀਤੇ, ਸਾਡੀਆਂ ਮੀਟਿੰਗਾਂ ਭੰਗ ਕੀਤੀਆਂ ਜਾਂਦੀਆਂ, ਚਰਚ ਡਿਮਾਲਿਸ਼ ਕਰਦੇ ਆ, ਬੈਕ ਆਰ ਐੱਸ ਐੱਸ ਆ। ਹਾਊ ਇਟ ਕੈਨ ਪੋਸੀਬਲ? ਸਾਡਾ ਜਿਹੜਾ ਰੀਅਲ ਚਿਹਰਾ ਵਾ ਜਿਹੜੇ ਮਿਨੋਰਿਟੀ ਦੇ ਵਿੱਚ ਆ, ਜਿਹੜੇ ਕ੍ਰਿਸਚਨਸ ਆ, ਦੇ ਆਰ ਡੈਡਲੀ ਅਗੇਂਸਟ ਦਾ ਆਰ ਐੱਸ ਐੱਸ। ਵੀ ਆਰ ਨਾਟ ਗੋਇੰਗ ਟੂ ਵੋਟ ਫਾਰ ਦਾ ਬੀਜੇਪੀ, ਵੀ ਆਰ ਦਾ ਰੀਅਲ ਕਨਸੈਪਟ ਫਾਰ ਦਾ ਕਾਂਗਰਸ। ਉੱਧਰ ਇਸ ਈਸਾਈ ਜਲਸੇ 'ਚ ਹਲਕਾ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਅਤੇ ਕਾਂਗਰਸੀ ਉਮੀਦਵਾਰ ਸੁਨੀਲ ਜਾਖੜ ਵੀ ਪਹੁੰਚੇ, ਜਿੱਥੇ ਪਾਹੜਾ ਨੇ ਕਿਹਾ ਕਿ ਮੋਦੀ ਨੂੰ ਗੋਲੀ ਤਾਂ ਨਹੀਂ ਮਾਰ ਸਕਦੇ ਪਰ ਕਾਂਗਰਸ ਨੂੰ ਵੋਟਾਂ ਦੇ ਕੇ ਬੀਜੇਪੀ ਨੂੰ ਕਰਾਰੀ ਹਾਰ ਜ਼ਰੂਰ ਦੇ ਸਕਦੇ ਹਾਂ। ਕੀਮਤ 60 ਰੁਪਏ, ਪੈਟਰੋਲ ਦੀ 80 ਰੁਪਏ, ਜੀਐਸਟੀ, ਸਾਰੇ ਦੁਕਾਨਦਾਰ ਭਰਾ ਸ਼ਹਿਰ ਦੇ ਵਿੱਚ ਵਿਹਲੇ ਬੈਠੇ ਆ, ਬੜੇ ਤਕਲੀਫ 'ਚ ਨੇ। ਪਰ ਉਹਦੇ ਵਾਸਤੇ ਕੋਈ ਇਹ ਤਾਂ ਹੈ ਨਹੀਂ ਕਿ 315 ਕੱਢੀ ਅਤੇ ਆਪਾਂ ਮੋਦੀ ਨੂੰ ਗੋਲੀ ਮਾਰ ਦੇਵੇ। ਉਹਦੇ ਵਾਸਤੇ ਮਸ਼ੀਨਾਂ ਨੇ, ਮਸ਼ੀਨਾਂ ਦੇ ਉੱਤੇ ਬਟਨ ਆਪਣਾ ਅਤੇ ਜਿਹੜਾ ਇਹਦਾ 56 ਇੰਚ ਦਾ ਸੀਨਾ ਨਾ, ਉਹਦੇ 'ਚ ਇਹੋ ਜਿਹਾ ਕਿੱਲ ਕੱਟ ਦਿਓ, ਇਹਨੂੰ ਪਤਾ ਲੱਗ ਜਾਏ ਕਿ ਮੇਰੀਆਂ ਨੀਤੀਆਂ ਗਲਤ ਆ, ਮੈਂ ਗਰੀਬ ਲੋਕ ਮਾਰਤੇ ਆ, ਹਿੰਦੁਸਤਾਨ ਦੇ ਨਾਲ ਗੱਦਾਰੀ ਕਰਕੇ ਹਿੰਦੁਸਤਾਨ ਦੀ ਤਬਾਹੀ ਕਰਤੀ। ਇਹ ਤੁਹਾਡੇ ਕੋਲ ਜਵਾਬ ਦੇਣ ਦਾ ਸਮਾਂ, ਹੱਥ ਬਣ ਕੇ ਬੇਨਤੀ ਆ ਕਿ 8-9 ਦਿਨ ਸਾਰੇ ਤਗੜੇ ਹੋ ਜਾਓ। ਦੂਜੇ ਪਾਸੇ ਕਾਂਗਰਸੀ ਉਮੀਦਵਾਰ ਸੁਨੀਲ ਜਾਖੜ ਨੇ ਈਸਾਈ ਭਾਈਚਾਰੇ ਦੀਆਂ ਮੁਸ਼ਕਲਾਂ ਹੱਲ ਕਰਨ ਦਾ ਵਾਅਦਾ ਕੀਤਾ ਅਤੇ ਅਕਾਲੀ ਨੇਤਾ ਸੁੱਚਾ ਸਿੰਘ ਲੰਗਾਹ ਤੇ ਬਿਆਨ ਕਰਦੇ ਹੋਏ ਕਿਹਾ ਕਿ ਹਾਲੇ ਤਾਂ ਲੰਗਾਹ ਬੇਨਕਾਬ ਹੋਇਆ ਹੈ, ਅੱਗੇ ਦੇਖੋ ਕੀ ਹੁੰਦਾ ਹੈ। ਭਾਈਚਾਰਾ ਕਮਜ਼ੋਰ ਹੋ ਸਕਦਾ ਹੈ, ਗਰੀਬ ਹੋ ਸਕਦਾ ਹੈ, ਪਰ ਆਪਣੇ ਹਿੱਤਾਂ ਦੀ ਰੱਖਿਆ ਕਰਨ ਵਾਸਤੇ ਪੂਰੇ ਜਾਗਰੂਕ ਹੈ। ਉਹ ਬੜਾ ਸੋਚ ਸਮਝ ਕੇ ਆ ਜਿਹੜਾ ਦੋਹਰੀ ਚਾਲਾਂ ਖੇਡਦੇ ਆ, ਮਖੌਟਾ ਪਾ ਕੇ ਇੱਕ ਪਾਸਿਓਂ ਮੋਦੀ ਸਾਹਿਬ ਮਲਹਮ ਲਗਾਉਣ ਦੀ ਕੋਸ਼ਿਸ਼ ਕਰਦੇ ਆ, ਦੂਜੇ ਪਾਸੇ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਗੱਲਾਂ ਨੂੰ ਸਮਝਦੇ ਲੋਕ, ਚਾਹੇ ਪਿੰਡਾਂ 'ਚ ਬੈਠੇ ਆ ਜਿਹੜਾ ਸਾਡਾ ਮਸੀਹ ਭਾਈਚਾਰਾ, ਬਟ ਸਾਰੇ ਇਸ ਗੱਲੋਂ ਬੜੇ ਸੁਚੇਤ ਹੈ ਅਤੇ ਉਹ ਹੀ ਸੁਨੇਹਾ ਜਿਹੜਾ ਹੈ, ਇੱਕ ਮੈਂ ਸਮਝਦਾ ਵੀ ਇੱਕ ਬੜਾ ਝਟਕਾ ਲੱਗੂਗਾ ਇੰਡੀਆ ਸਰਕਾਰ ਨੂੰ ਜਿਹੜਾ ਇੱਥੋਂ ਆ ਮੈਸੇਜ ਆਊ ਅਤੇ ਘਿਨੌਣੀ ਹਰਕਤ ਜਿਹਨੂੰ ਕਹਿ ਸਕਦੇ ਹੋ ਉਹ ਕਰਕੇ ਉਹਨਾਂ ਨੇ, ਮੈਂ ਸਮਝਦਾ ਵੀ ਪੂਰੇ ਰਾਜਨੀਤਿਕ ਜਿਹੜੀ ਇੱਕ ਹੈਗੀ ਬਰਾਦਰੀ ਉਹਦੇ ਉੱਤੇ ਲੋਕਾਂ ਦਾ ਸ਼ੱਕ ਹੋਰ ਗਹਿਰਾ ਕਰਤਾ। ਪਰ ਕੈਪਟਨ ਸਾਹਿਬ ਦੀ ਸਰਕਾਰ ਦੇ ਅੰਦਰ ਆ ਜਿਹੜਾ ਹੁਣ ਵਿਸ਼ਵਾਸ ਬਣਨ ਲੱਗਿਆ, ਜਿਹੜੇ ਲੋਕ ਜਿਨ੍ਹਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ ਸੀ, ਜਿਨ੍ਹਾਂ ਦੇ ਧੱਕੇ ਹੋ ਰਹੇ ਸੀ, ਉਹ ਇੱਕ ਇੱਕ ਕਰਕੇ ਸਾਹਮਣੇ ਆ ਰਹੇ ਹੈ। ਮੇਰਾ ਮੰਨਣਾ ਹੈ, ਜਿਹੜੀ ਮੇਰੀ ਫੀਲਿੰਗ ਹੈ, ਹਾਂ ਤਾਂ ਅਜੇ ਸ਼ੁਰੂਆਤ ਹੈ, ਅਜੇ ਦੇਖੋ ਪਤਾ ਨਹੀਂ ਕਿਹਦਾ ਕੀ ਨਿਕਲਦਾ ਹੈ। ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ, ਖਬਰ ਹਰਪਲ ਇੰਡੀਆ ਨਿਊਜ਼।